ਅਕਾਲ ਜੀ, ਤੁਸੀਂ ਦੇਖ ਰਹੇ ਹੋ ਕ੍ਰੇਜ਼ੀ ਡੋਟ ਚੈਨਲ। ਤੇ ਅੱਜ ਅਸੀਂ ਬੈਠੇ ਗੱਡੀ 'ਚ, ਆਪਣੀ ਦੂਜੀ ਗੱਡੀ 'ਚ। ਇਹਦਾ ਕੁਝ ਕੰਮ ਹੋਣ ਵਾਲਾ ਸੀ ਤੇ ਮੇਰਾ ਇੱਕ ਦੋਸਤ, ਤੂੰ ਕੀ ਦੇਖ ਰਹੀ? ਸਨੀਕ ਪੀਕ। ਅੱਛਾ, ਤੇ ਮੇਰਾ ਇੱਕ ਦੋਸਤ ਆ ਮਕੈਨਿਕ, ਤੇ ਉਹਦੇ ਤੋਂ ਚੱਲਣਾ ਮੈਂ, ਤੇ ਉਹਦੇ ਤੋਂ ਦਿਖਾਉਣਾ ਮੈਂ ਗੱਡੀ 'ਚ ਕੀ ਨੁਕਸਾ ਕੀ ਨਹੀਂ ਹੈ। ਮਤਲਬ ਆਟੋ ਟਰਾਂਸਮਿਸ਼ਨ ਇਹਦਾ ਫਲੂਇਡ ਥੱਲੇ ਲੀਕ ਕਰ ਰਿਹਾ। ਤੇ ਚਲੋ ਫਿਰ ਤੁਸੀਂ ਅੰਗਦ ਨੂੰ ਫੜੋ, ਮੈਂ ਜਾਵਾਂ। ਚਲ ਲੈਟਸ ਗੋ ਸ਼ਾਪਿੰਗ ਸੈਂਟਰ। ਹਾਂ ਤੂੰ ਜਾ, ਮੰਮੀ ਨਾਲ ਸ਼ਾਪਿੰਗ ਸੈਂਟਰ ਜਾ ਪੁੱਤ। ਸੋ ਅੱਜ ਮੇਰੇ ਤੋਂ GoPro ਨਹੀਂ ਹੈਗਾ, GoPro ਚਾਰਜ ਨਹੀਂ ਸੀਗਾ, ਤੇ ਨਾ ਹੀ ਮੇਰੇ DSLR ਦੀ ਵੀ ਬੈਟਰੀ ਨਹੀਂ ਸੀਗੀ। ਤੇ ਸੋਚਿਆ ਅੱਜ ਮੈਂ ਫੋਨ ਤੋਂ ਵੀਡੀਓ ਬਣਾਵਾਂ, ਤੇ ਇਸ ਕਰਕੇ ਮੈਂ ਤੁਹਾਨੂੰ ਥੱਲੇ ਰੱਖਿਆ ਹੋਇਆ ਕਿ ਫੋਨ ਯੂਜ਼ ਨਹੀਂ ਕਰ ਸਕਦੇ ਆਪਾਂ ਡਰਾਈਵਿੰਗ ਕਰਨ ਵੇਲੇ। ਤੇ ਹਾਂ, ਬਾਈ ਦ ਵੇ ਵੀਡੀਓ ਤਾਂ ਜ਼ਿਆਦਾ ਸ਼ੇਕ ਨਹੀਂ ਹੋਊਗਾ, ਉਦੋਂ ਹੀ ਹੋਊਗਾ ਜਦੋਂ ਮੈਂ ਮਤਲਬ ਹੱਥ 'ਚ ਫੜੂੰਗਾ। ਉੱਦਾਂ ਮੈਂ ਆਹ ਚੱਕ ਲਿਆ ਵਾ। ਜੇ ਮੇਰਾ ਦੋਸਤ ਕੰਫਰਟੇਬਲ ਆ ਕੈਮਰੇ ਤੇ ਫਿਰ ਮੈਂ ਅੱਜ ਤੁਹਾਨੂੰ ਦਿਖਾਊਂਗਾ ਕਿ ਉਹ ਕੀ ਕਰੂਗਾ ਅੱਜ। ਤੇ ਚਲੋ, ਇਟ ਵੁੱਡ ਬੀ ਅ ਗੁੱਡ ਫਨ ਫॉर ਯੂ ਗਾਇਸ। ਮੈਂ ਸੋਚਿਆ ਕਿ ਯਾਰ ਇਹ ਚੀਜ਼ ਤੁਹਾਨੂੰ ਵੀ ਦਿਖਾਉਣੀ ਚਾਹੀਦੀ ਹੈ ਕਿ ਆਪਾਂ ਜੇ ਅਗਰ ਬਾਹਰੋਂ ਕਿਤੋਂ ਸਰਵਿਸ ਕਰਾਉਂਦੇ ਆ, ਅਪਾਰਟ ਫਰੋਮ ਦੀ ਏਜੰਸੀਜ਼ 'ਚ ਆਪਾਂ ਦੇਖ ਨਹੀਂ ਸਕਦੇ ਕਿ ਉਹ ਤੁਹਾਡੀ ਗੱਡੀ ਨਾਲ ਕੀ ਕਰ ਰਹੇ, ਪਰ ਬਾਹਰੋਂ ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਚਲੋ ਫਿਰ ਚੱਲਦੇ ਆ। ਇੰਜੋਏ ਦਾ ਡਰਾਈਵ ਨਹੀਂ ਕਹਿ ਸਕਦਾ ਕਿਉਂਕਿ ਤੁਹਾਨੂੰ ਸਿਰਫ ਆਹ ਸ਼ੀਸ਼ਾ ਜਾਂ ਆਹ ਸ਼ੀਸ਼ਾ ਮਾੜਾ ਮੋਟਾ ਦਿਖ ਰਿਹਾ। ਸਵਾਲ ਅੱਜ ਦਾ ਪੁੱਛਣਾ ਤਾਂ ਰਹਿ ਗਿਆ ਸੀ। ਸਵਾਲ ਇਹ ਆ ਜੀ ਕਿ ਕਿਹੜੀ ਏਦਾਂ ਦੀ ਚੀਜ਼ ਆ ਜਿਹਨੂੰ ਅਸੀਂ ਪਾਣੀ ਪਿਲਾਈਏ ਤੇ ਉਹ ਇਮੀਡੀਏਟਲੀ ਪਾਣੀ ਪੀਣ ਤੋਂ ਬਾਅਦ ਮਰ ਜਾਂਦੀ ਹੈ? ਦੱਸਿਓ ਫਿਰ ਕਮੈਂਟ ਵਿੱਚ। ਹੈ ਚਲੋ ਕੰਟੀਨਿਊ ਕਰਦੇ ਵੀਡੀਓ। ਹੈ ਤੋ ਬਾਈ ਮੇਰਾ ਕਹਿੰਦਾ ਮੈਂ ਕੈਮਰੇ ਅੱਗੇ ਨਹੀਂ ਆਉਣਾ, ਤੇ ਉੱਪਰ ਉਹਨੇ ਮੇਰੀ ਗੱਡੀ ਖੋਲਤੀ ਆ। ਆ ਦੇਖ, ਟਾਇਰ ਲਾ ਕੇ ਉਹ ਮਾਰਿਆ ਬਾਈ ਨੇ, ਆ ਖੁੱਲਿਆ ਪਿਆ, ਆ ਥੱਲੜਾ ਜਗਾੜ। ਲੀਕ ਇੱਥੇ ਆ, ਇੱਥੇ ਤੇ ਸਾਰਾ ਥੱਲੋਂ ਖੋਲੂਗਾ ਤੇ ਫਿਰ ਇਹਦੇ ਵਿੱਚ ਪਾਊਗਾ। ਸ਼ਾਫਟ ਬਾਕੀ ਜਿਹੜੇ ਆ ਵਾ ਇਹ ਇੰਜਨ ਮਾਊਂਟ ਹੁੰਦੇ ਨੇ, ਇਹਦੇ ਤੇ ਇੰਜਨ ਰੱਖਿਆ ਹੁੰਦਾ। ਤੇ ਬਾਕੀ ਆ ਟਾਇਰ ਦਾ ਜਗੜ ਤਾਂ ਤੁਹਾਨੂੰ ਪਤਾ ਹੀ ਹੈ, ਡਿਸਕ ਬ੍ਰੇਕਸ ਐਂਡ ਆਲ ਦੈਟ ਸਟਫ, ਐਕਸਲ ਉਕਸਲ। ਉੱਪਰ ਸ਼ੌਕਸ ਹੁੰਦੇ ਨੇ, ਸ਼ੌਕਰ ਜਿਹਨੂੰ ਕਹਿੰਦੇ। ਸੋ ਆ ਬਾਈ ਨੇ ਕੱਢਤੀ ਸਾਰੀ ਸੀਵੀ ਸ਼ਾਫਟ, ਉਹ ਤੇਲ ਡ੍ਰਿਪ ਕਰ ਰਿਹਾ ਉੱਥੋਂ। ਤੁਸੀਂ ਸਲੋ ਮੋਸ਼ਨ 'ਚ ਦੇਖਿਆ ਹੋਊਗਾ। A few moments later. ਸੋ ਇਹ ਜੀ ਤੇਲ ਜਿਹੜਾ ਪਾਇਆ ਸੀ ਇਹਦੇ ਵਿੱਚ। ਸੋ ਇਹ ਤੇਲ ਜਿਹੜਾ ਵਾ ਇਹ ਪੰਪ ਕਰਕੇ ਹੀ ਪਾ ਸਕਦੇ ਆਪਾਂ ਥੱਲੋਂ ਦੀ। ਸੋ ਬਾਈ ਚੈੱਕ ਕਰ ਰਿਹਾ ਕਿ ਹੁਣ ਕੁਛ ਹੈ ਤਾਂ ਨਹੀਂ ਪ੍ਰੋਬਲਮ। ਸੋ ਆਹ ਜੀ ਹੁੰਦਾ ਜੀ ਕੈਮਰੀ ਦੇ ਵਿੱਚ ਫੜੌਂਚਾ ਜਿਹਾ, ਆਹ ਹੁੰਦਾ ਜੀ ਇੰਜਨ ਕੈਮਰੀ ਦਾ। ਇਹ ਹਾਈਬ੍ਰਿਡ ਆ, ਬੈਟਰੀ ਵਾਲੀ। ਬੈਟਰੀ ਇਹਦੀ ਪਿਛਲੀ ਸੀਟ ਤੇ ਹੁੰਦੀ ਆ, ਇੱਥੇ ਨਹੀਂ ਹੁੰਦੀ। ਸੋ ਜੀ ਆਪਾਂ ATF ਦਾ ਲੀਕ ਠੀਕ ਕਰਾ ਲਿਆ, ਤੇ ਬਾਕੀ ਦੇਖਦੇ ਹਾਂ ਅੱਗੇ ਕੀ ਕਰਨਾ ਅੱਜ।
ਮੈਂ ਵੀ ਸ਼ਾਇਦ ਅੱਜ ਮੈਂ ਫਿਰ ਬਨਿੰਗਸ ਜਾਵਾਂ, ਫਿਰ ਮਿੱਟੀ ਲੈ ਕੇ ਆਉਣੀ ਆ। ਉਦੋਂ ਉਹਨੇ ਕੋਰੀਐਂਡਰ ਲਾਇਆ ਸੀ ਗੁਰਪੀ ਨੇ, ਤੇ ਅੱਜ ਪਤਾ ਨਹੀਂ ਕੀ ਲਾਉਣਾ ਸੀ, ਨਹੀਂ ਕੀ ਕਹਿੰਦੇ ਸੀ ਕੀ ਲਾਉਣਾ। ਤੇ ਚਲੋ ਕੋਈ ਨਹੀਂ, ਮਿਲਦੇ ਆ ਫਿਰ ਘਰੇ, ਦੇਖਦੇ ਅੱਗੇ ਕੀ ਕਰਨਾ। ਇਹ ਦੇਖੋ ਸੈਂਡਲ ਪਾਲਾ ਹੈ ਹੜੇ ਹਾਂ ਅੰਕਲ ਇਦਾਂ ਕੌਣ ਸੈਂਡਲ ਪਾਉਂਦਾ ਹੋਵੇ ਹੈ? ਇਹਦੇ ਸੈਂਡਲ ਪਾ ਨਾ ਪੁੱਤ। ਬਹੁਤ ਆ ਟਾਸਕ ਆ ਵੀ ਸੈਂਡਲ ਪਾਉਣੇ ਇਹਦੇ। ਇੱਧਰ ਦੇਖ ਲੈ, ਕੈਮਰੇ ਵਾਲ ਦੇਖੀ ਜਾਣਾ। आजा चल चलिए पार्क चले चलिए, लेट्स गो। हाँ जी किन्नू देख रहा तू? उत्थे कैमरे वाल देखना। सो जी जाना हुण असीं बनिंग्स, पर शाम हनेरा पै रहा। सो एक दो चीज़ां लियानियां, एक तो मिट्टी लियानी है, तो एक पर्दियां दा ना क्लिप वगैरह होंदे ओह लियाउण वाले ने, ओह ले आने आ। ते अज दी वीडियो इत्थे खत्म करदे आ। हाँ जी अज दे सवाल दा जवाब, सवाल सीगा कि किहड़ी इदां दी चीज़ आ जिन्नू पानी पिलाओ ते नाले मर जांदी? अग, फायर। चलो तुसीं बाकी बहुत वाधू सियाणे हो सारे जाने, खुश रहो आबाद रहो। तो मिलते हैं कल के व्लॉग च, देखते हैं कल की साडे सामने आउंदा। मिलते हैं फिर। हाँ हाँ इदां ही करना पता, आपां इदां ही करना। ये भी कुछ कह रहा तुहानूं, जे तुसीं इहदा डीकोड कर सकदे तो मैनूं प्लीज़ कमेंट च दस दिओ की कह रहा सीगा। कैमरा तो मैं इत्थे भुल गया। अच्छा सच एक चीज़ होर दिखानी सी, धनिया उग पिया वा। सो लुक मिशन सक्सैसफुल। एक इसे करके अज फिर मिट्टी लैन चली है, गड्डी च बह गई है। आई धनिया, आई गड्डी, लेट्स गो। टेक केयर, मिलते हैं फिर कल। पहुंच गया जी बनिंग्स, पीछे मेरे बनिंग्स। मैं पता नहीं क्यों नहीं अज कैमरा बंद कर रहा। तो मिनट लैनी आ, अंकल ऑलरेडी खिंच गया।